हाँ जी स्टूडेंट, वेलकम टू ऑल ऑफ दी। स्वागत है तुहाडे अपने चैनल MSW स्टडी दे विच। और गल करांगे अज दे लैक्चर दी। इस लैक्चर दे विच आपां अहम जानकारी तुहानूं देण जा रहे हां। 5:30 अपना डेली लैक्चर चलदा है। जल्दी वी तुहानूं पता कि जिहड़ा मास्टर ग्रेड दी नवीं भर्ती दा रौला हो चुक्या कि मास्टर ग्रेड दी नवीं भर्ती बहुत जल्दी आ रही है। सो उस बारे भी गल करांगे। इस वीडियो नूं एंड तक जरूर सुनियो ते गल कर लईए। ये क्वेश्चन जिहड़ा तुहाडी स्क्रीन ते, ये अपनी पिछली वीडियो दा क्वेश्चन है। इस क्वेश्चन दे विच थोड़ी डाउट सी ते इहदा आंसर आपां पिछले वीडियो दे विच कोई आंसर तुहाडे सामने नहीं रख्या सी। ठीक है, चलो जी इसका आपां आंसर कर रहे हैं इस क्वेश्चन दा। ते जल्दी जुड़ जाओ। ठीक है सारे स्टूडेंट, ते अज दी अपनी क्लास प्रीमियर रहेगी। तुसी किसी भी क्वेश्चन दा आंसर करना हैगा, आपां घट्टो घट 30-39 क्वेश्चन करने हैगे आ। ते वीडियो पोज करनी है, सोचना ते आंसर करना हैगा, ते एंड ते दसना हैगा तो तुहाडे 30 दे विचों किन्ने अंक आए आ। पर आ 30 दे विचों इक एक्सट्रा क्वेश्चन हैगा, ते इस क्वेश्चन ते आपां गल कर रहे हैं। पिछले लैक्चर दा क्वेश्चन सी, इहदा आंसर आपां पिछले लैक्चर च कोई भी आंसर नहीं कीता सी। से बहुत सारे स्टूडेंट ने बी कीता सी आंसर इहदा। शेख फरीद कहिंदे वी हाथ नाल लाइक संभड़े शब्द दा करता है, ते इहदा राइट आंसर शेख फरीद ही आऊगा। असल दे विच इह शेख फरीद दी तुका हैगी है, ते इह तुका कित्थों आईआं ने। शेख फरीद जी ने चार शब्द लिखे ने। चार शब्दां दे विच दो शब्द सूही राग दे विच है, ठीक है, ते दो शब्द आसा राग दे विच है। जेडे दो शब्द सूही राग दे विच उहनां चों इक शब्द आ, इह दो दे विचों इक शब्द आ जांदा जिहड़ा, उह इह सारा बाबा फरीद जी दा है। किस राग दे विच? सूही राग दे विच। क्वेश्चन इह वी बन सकदा वी हाथ नाल लाइक संभड़ा शब्द किस राग च है? सूही राग दे विच। ते इस बारे आपां देख लैणे, कहिंदे वेड़ा बंध ना सक्यो बंधन की वेला। आह लाइन भी बहुत इंपोर्टेंट है, इह भी पुछी जा सकदी इन फ्यूचर कि यह रचना किसकी है? बाबा फरीद दी। भी तुसीं ध्यान च रखनी है। ते जिहड़ी आपां पढ़ रहे सी अज इस क्वेश्चन दे विच कि इह किसकी रचना, हथ ना लाए कुसंभड़ै जली जासी ढोला रहाओ। ठीक है, तां भाव इह रचना इक आपां नूं श्योर होया कि बाबा शेख फरीद जी दे सूही राग शब्द दे विचों लई गई है। एक हुण इत्थे आ जिहड़ा कुसंभड़ा शब्द है, इह ते भी बहुत इंपोर्टेंट चीज़। कई वार पुछदे कुसंभड़ा की है? कुसंभड़ा एक पौधे का नाम है, ठीक है, जिस ते एक फुल लगता, फुल का रंग लगभग कहिंदे वी अग वांगू पीला जां अग वांगू लाल हुंदा है। ठीक है, यह भी गल तुसीं याद रखनी है। एक चीज होर भी याद रखनी है कुसंभड़ा शब्द तो ज्यादा, कि मैं कुसंभड़ा चुग चुग हारी। ठीक है, यह की है? मैं कुसंभड़ा चुग चुग हारी, यह है बाबा बुले शाह दी काफी है। मैं कुसंभड़ा चुक चुक हारी बाबा बुले शाह दी काफी है, इहनूं गीतां विच वी वरत्या जांदा, मैं कुसंभड़ा चुक चुक हारी। असल दे विच तुहानूं इस क्वेश्चन दा आपां सारा ही पोस्टमार्टम कर दित्ता हैगा। जिन्हां नूं समझ लगी तां सारे ने एक बार थम्स अप कर दो, लाइक कर दो। ठीक है, किसी नूं इस क्वेश्चन ते कोई डाउट नहीं होना चाहिए। ठीक है, बाबा फरीद बारे होर गल कर लईए। 1173 जन्म हुंदा है, ठीक है, बाबा फरीद जी दा। 12वीं 13वीं सदी दे जिहड़े उहनां नूं सूफी कवि मन्निया जांदा। बाबा फरीद जी नूं 1266 च उहनां दी जिहड़ी कह सकदे आपां मौत हो जांदी है। ठीक है, सो पंजाबी साहित का मोढ़ी की बाबा फरीद नूं मन्निया जांदा। ठीक है, असली मोढ़ी बाबा फरीद नूं मन्निया जांदा। सो यह जानकारी सी अज दे पिछले लैक्चर दे क्वेश्चन दी, इह अज आपां तुहाडे नाल शेयर कर दित्ती कि इस क्वेश्चन दे तुहानूं कोई डाउट ना आए। अज दा अपना पहला क्वेश्चन आ रहा है, ते उस तो पहला जिन्हां ने हाले तक चैनल नूं सबसक्राइब नहीं कीता, पहले किंदा बटन दब लो तां कि डेली क्लास 5:30 तुसीं लाहा लै सको। ते इस तों इलावा तुसीं अपने टैलीग्राम जां वट्सएप ग्रुप नाल भी जुड़ सकदे हो, उह एंड ते तुहानूं सारा कुछ दस्सांगे, ते कोर्सां बारे भी तुहानूं कंप्लीट जानकारी देवांगे। सस्सी पुन्नू किस्सा दा आधार स्रोत है। यह सस्सी पुन्नू दा किस्सा आपां नूं पता किहदा? आंसर तुसीं करना वीडियो नूं पॉज करना, सोच के आंसर करना, क्योंकि अपनी क्लास अज लाइव नहीं हैगी, प्रीमियर है। कहिंदे वी सस्सी पुन्नू किस्सा दा स्रोत आधार पहला तां हैगा भाई, इह हाशम दी है सस्सी पुन्नू। ठीक है, सस्सी पुन्नू की है? हाशम दी। हाशम की है? एक किस्साकार है। हाशम किस्साकार हुंदे हुंदे सूफी कवियां दे विच वी इहनूं मन लिया जांदा, इह गल जाखणी है। सो इहदा राइट आंसर हैगा ईरानी। इस क्वेश्चन दे आपां पहलां वी गल कीती है, पर इस क्वेश्चन दा आपां शायद अज तों काफी दिन पहलां लैक्चर दा इस क्वेश्चन दा आपां कोई आंसर नहीं दित्ता सी, ते इह क्वेश्चन दा हुण जिहड़ा डेड श्योर आंसर हैगा ईरानी होएगा। ते एक चीज हुंदा सी, अज आपणा लैक्चर नंबर 65 है, इस तों पहलां 64 लैक्चर हो चुके है। जिन्हां ने पिछले लैक्चर नहीं देखे सारे देखो। अज तक के जिन्ने अपने लगभग 2000 प्लस आप क्वेश्चन करा चुके हैं, सारे क्वेश्चन जिहड़े हैगे आ अपने MSW स्टडी ऐप के उपर जाके तुसीं देख सकते हो PDF फाइल दे विच। सो इहदा राइट आंसर हो गया ईरानी। नैक्सट क्वेश्चन तुहाडी स्क्रीन ते आ गया, बल हुआ बंधन छुटे दा संबंध किस नाल है? इहदा संबंध पुछया गया, इह तुका है, ते तुका किस दियां हैगियां ने? गुरु अर्जन देव साहिब है श्लोक माला पहला, जिहनूं गुरु नानक साहिब दा कह सकदे हां, पर श्लोक माला नौवां गुरु तेग बहादुर दी रचना है। सो इहनां विचों कोई भी नहीं। थोड़ा जिहा सोचो, दिमाग ते प्रेशर पाओ, क्वेश्चन नूं दुबारा पढ़ो। ठीक है, क्वेश्चन दी लैंग्वेज चैक करो, आंसर करन दी कोशिश करो, ते इहदा राइट आंसर जिहड़ा होएगा सी आंसर होएगा, श्लोक महला नौवां। अगला क्वेश्चन है, पंजाबी साहित्य दे इतिहास दा कालखंड अपभ्रंश प्रधान है।
ਕਹਿੰਦੇ ਵੀ ਪੰਜਾਬੀ ਸਾਹਿਤ ਦਾ ਜਿਹੜਾ ਇਤਿਹਾਸ ਆਪਾਂ ਪੜ੍ਹਦੇ ਹਾਂ ਵੀ ਪੰਜਾਬੀ ਸਾਹਿਤ ਕਦੋਂ ਸ਼ੁਰੂ ਹੁੰਦਾ ਕਿਵੇਂ, ਉਹਦੇ ਵਿੱਚ ਕਹਿੰਦੇ ਕਾਲਖੰਡ ਦੇ ਵਿੱਚ ਅਪਰੰਸ਼ ਪ੍ਰਧਾਨ ਹੋਇਆ। ਅਪਰੰਸ਼, ਠੀਕ ਹੈ, ਅਪਰੰਸ਼ ਜਿਹੜਾ ਕਹਿ ਸਕਦੇ ਹਾਂ, ਅਪਰੰਸ਼ ਕਹਿ ਸਕਦੇ ਹਾਂ। ਸੋ ਇਹ ਕੀ ਹੈ, ਇੱਕ ਭਾਸ਼ਾ ਦਾ ਹੀ ਰੂਪ ਹੁੰਦਾ ਅਪਰੰਸ਼, ਠੀਕ ਹੈ। ਕਹਿੰਦੇ ਵੀ ਇਹ ਪ੍ਰਧਾਨ ਰਿਹਾ ਕਦੋਂ, ਨਾਨਕ ਕਾਲ ਸਮੇਂ, ਪੂਰਵ ਨਾਨਕ ਕਾਲ ਸਮੇਂ, ਜਾਂ ਕਹਿ ਸਕਦੇ ਹਾਂ ਵਾਰਸ਼ਾ ਕਾਲ ਸਮੇਂ, ਜਾਂ ਰਣਜੀਤ ਕਾਲ ਦੇ ਸਮੇਂ। ਸੋ ਇਹਦਾ ਰਾਈਟ ਆਂਸਰ ਆਏਗਾ ਇਹ, ਨਾਨਕ ਕਾਲ ਆਏਗਾ, ਠੀਕ ਹੈ। ਰਾਈਟ ਆਂਸਰ ਹੈਗਾ ਨਾਨਕ ਕਾਲ ਦੇ ਸਮੇਂ। ਸੋ ਇਹਦਾ ਰਾਈਟ ਆਂਸਰ ਹੈ। ਅਗਲਾ ਕੁਐਸਚਨ ਹੈ, ਸਾਹਿਤ ਦਰਪਣ ਦਾ ਲੇਖਕ ਹੈ, ਸਾਹਿਤ ਦਰਪਣ ਦਾ ਲੇਖਕ ਕੌਣ ਹੈ? ਸੋ ਭਰਤ ਮੁਨੀ ਹੈ, ਵਿਸ਼ਵਨਾਥ ਹੈ, ਜਗਨਨਾਥ ਹੈ, ਅਭਿਨਵ ਗੁਪਤਾ ਹੈ। ਮੈਂ ਤੁਹਾਨੂੰ ਵਾਰ ਵਾਰ ਕਹਿ ਰਿਹਾ, ਆਂਸਰ ਤੁਹਾਨੂੰ ਬਹੁਤ ਜਲਦੀ ਸੁਣਨ ਨੂੰ ਮਿਲਣਗੇ, 30 ਕੁਐਸਚਨ 30 ਕਰਨੇ ਹੈਗੇ ਆਪਾਂ, ਪਰ ਤੁਸੀਂ ਆਂਸਰ ਕਰਨ ਵਾਸਤੇ ਵੀਡੀਓ ਨੂੰ ਰੋਕਣਾ, ਰੋਕ ਕੇ ਸੋਚਣਾ ਤੇ ਆਂਸਰ ਕਰਨਾ, 30 ਚੋਂ ਤੁਹਾਡੇ ਕਿੰਨੇ ਸਹੀ ਆ ਐਂਡ ਤੇ ਤੁਸੀਂ ਦੱਸਣਾ ਹੈਗਾ। ਸੋ ਸਾਹਿਤ ਦਰਪਣ ਦਾ ਲੇਖਕ ਜਿਹਨਾਂ ਰਾਈਟ ਆਂਸਰ ਹੈਗਾ ਭਰਤ ਮੁਨੀ। ਭਰਤ ਮੁਨੀ ਤਾਂ ਤੁਹਾਨੂੰ ਨਾਟਯ ਸ਼ਾਸਤਰ ਲਿਖਿਆ ਨੇ, ਰਸ ਸਿਧਾਂਤ ਦਾ ਇਹਨੂੰ ਮੋਢੀ ਮੰਨ ਲਿਆ ਜਾਂਦਾ, ਠੀਕ ਹੈ, ਭਰਤ ਮੁਨੀ ਨੂੰ। ਤੇ ਆਪਾਂ ਪੜ੍ਹਦੇ ਇੱਕ ਆਨੰਦ ਵਰਧਨ, ਠੀਕ ਹੈ, ਉਹ ਧੁਨੀ ਸੰਪਰਦਾ ਨਾਲ ਸੰਬੰਧ ਹੈਗਾ, ਠੀਕ ਹੈ। ਸੋ ਇੱਥੇ ਆ ਗਏ ਆਪਾਂ, ਰਾਈਟ ਆਂਸਰ ਹੋਏਗਾ ਸਾਹਿਤ ਦਰਪਣ ਕਿਸਦੀ ਰਚਨਾ, ਬੀ ਆਏਗਾ, ਵਿਸ਼ਵਨਾਥ ਦੀ ਆਏਗੀ। ਨੈਕਸਟ ਹੈ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਾਬੂ ਨਾ ਛਾਟੇ ਖੇਤ। ਸੋ ਇਹ ਰਚਨਾ ਦਾ ਆਂਸਰ ਕੀ ਹੋਊਗਾ, ਲੇਖਕ ਕੌਣ ਹੈ ਇਸ ਤੇ? ਤਾਂ ਬਹੁਤ ਸਾਰੇ ਆਂਸਰ ਇਹਦਾ ਗੁਰੂ ਗੋਬਿੰਦ ਸਿੰਘ ਸਾਹਿਬ ਕਰ ਦਿੰਦੇ, ਪਰ ਇਹਦਾ ਗੁਰੂ ਗੋਬਿੰਦ ਸਿੰਘ ਆਂਸਰ ਨਹੀਂ ਆਊਗਾ। 3 ਆਪਸ਼ਨਾਂ ਤੁਹਾਡੇ ਹੈਗੀਆਂ, ਇਹਦਾ ਆਂਸਰ ਤੁਸੀਂ ਸੋਚ ਕੇ ਵਿਚਾਰ ਕੇ ਕਰੋ। ਇੱਕ ਵਾਰ ਮੈਂ ਚੈੱਕ ਕਰਨਾ ਵੀਡੀਓ ਰਿਕਾਰਡ ਹੋ ਰਹੀ ਹੈ ਵੀ ਨਹੀਂ ਹੋ ਰਹੀ, ਕਿਉਂਕਿ ਮੇਰੀ ਦੂਜੀ ਵਾਰ ਦੀ ਮਿਹਨਤ ਹੈ। ਇਸ ਤੋਂ ਪਹਿਲਾਂ ਮੈਂ ਵੀਡੀਓ ਤੁਹਾਡੇ ਵਾਸਤੇ ਬਣਾਈ ਸੀ 30 ਮਿੰਟਾਂ ਦੀ ਘੱਟੋ ਘੱਟ, ਤਾਂ ਉਹ ਵੀਡੀਓ ਰਿਕਾਰਡ ਨਹੀਂ ਹੋਈ, ਤਾਂ ਕਰਕੇ ਮੈਨੂੰ ਦੁਬਾਰਾ ਤੋਂ ਮੈਂ ਬਣਾ ਰਿਹਾ ਤੁਹਾਡੇ ਵਾਸਤੇ। ਚਲੋ ਜੀ, ਤਾਂ ਇਹਦਾ ਰਾਈਟ ਆਂਸਰ ਆ ਗਿਆ ਜੀ ਭਾਈ ਭਗਤ ਕਬੀਰ ਆਏਗਾ, ਬਿਲਕੁਲ ਰਾਈਟ ਆਂਸਰ ਹੈਗਾ। ਸੂਰਾ ਸੋ ਪਹਿਚਾਨੀਏ ਭਗਤ ਕਬੀਰ ਜੀ ਦਾ ਸਲੋਕ ਹੈ, ਠੀਕ ਹੈ। ਆਪਾਂ ਪੜ੍ਹਦੇ ਹਾਂ ਗੁਰਬਾਣੀ ਚ ਕਬੀਰ ਦੇ ਸਲੋਕ, ਠੀਕ ਹੈ, ਕਬੀਰਾ ਕਬੀਰਾ ਹਰੇਕ ਸਲੋਕ ਦੇ ਮੂਹਰੇ ਆਉਂਦਾ ਅਪਰੋਕਸੀਮੇਟ। ਨੈਕਸਟ ਅਗਲਾ, ਇਹਦਾ ਆਂਸਰ ਸੀ ਆਗਾ ਸੀ ਅਗਲਾ ਕੁਐਸਚਨ, ਕਿਹੜਾ ਜੁੱਟ ਇੱਕੋ ਕਾਲਖੰਡ ਨਾਲ ਸੰਬੰਧਿਤ ਹੈ? ਇੱਥੇ ਵੀ ਪੁੱਛਿਆ ਗਿਆ ਵੀ ਇੱਕੋ ਕਾਲਖੰਡ ਨਾਲ ਸੰਬੰਧ ਜੁੱਟ ਇਹਨਾਂ ਚੋਂ ਕਿਹੜਾ ਹੈ? ਪੀਲੂ ਵਜ਼ੀਦ ਆ ਗਿਆ, ਜਾਂ ਅਹਿਮਦ ਗੁਜ਼ਰ ਪੀਲੂ ਆ ਗਿਆ, ਅਹਿਮਦ ਗੁਜ਼ਰ ਤੇ ਅਹਿਮਦ ਜ਼ਾਰ ਆ ਗਿਆ, ਜਾਂ ਫਿਰ ਅਹਿਮਦ ਜ਼ਾਰ ਤੇ ਵਾਰਿਸ ਆ ਗਿਆ। ਸੋ ਇਹਦਾ ਰਾਈਟ ਆਂਸਰ ਹੋਗਾ ਡੀ, ਅਹਿਮਦ ਜ਼ਾਰ 1768 ਲਗਭਗ ਹੈ, ਇਹ 1735 ਹੈ, ਭਾਵ ਇਹ ਜਿਹੜੀ ਇਹਨਾਂ ਦੀ ਸਦੀ ਆ ਗਈ ਆਪਾਂ ਸਮਝ ਲਓ ਵੀ 18ਵੀਂ ਸਦੀ ਆ ਗਈ ਇਹਨਾਂ ਦੀ, ਠੀਕ ਹੈ। ਸੋ ਇਸੇ ਕਰਕੇ ਇਹ ਇੱਕੋ ਕਾਲਖੰਡ ਦੇ ਆ ਗਏ, ਰਾਈਟ ਆਂਸਰ ਆਏਗਾ ਡੀ। ਅਗਲਾ ਕੁਐਸਚਨ ਹੈ, ਮਹਾਂਕਾਵ ਹੈ, ਮਹਾਂਕਾਵ ਕੀ ਹੈ? ਸੱਭਿਆਚਾਰ ਨਾਇਕ ਦੀ ਗਾਥਾ ਹੁੰਦੀ ਹੈ, ਮਹਾਨ ਗੁਣਵਾਨ ਮਹਾਨ ਮਨੁੱਖ ਦਾ ਗੁਣਗਾਨ ਹੁੰਦਾ ਹੈ, ਇਹਦੇ ਵਿੱਚ ਸਧਾਰਨ ਮਨੁੱਖ ਦੀ ਕਹਾਣੀ ਹੁੰਦੀ ਹੈ, ਧਾਰਮਿਕ ਵਿਅਕਤੀ ਦੀ ਰਚਨਾ ਹੁੰਦੀ ਹੈ। ਸੋ ਆਪਾਂ ਪੜ੍ਹਦੇ ਹਾਂ ਨਨਕਾਇਣ, ਹਰਭਜਨ ਦਾ ਇੱਕ ਮਹਾਂਕਾਵ ਮਿਲਦਾ ਆਪਾਂ ਨੂੰ, ਕੱਲ ਹੀ ਪਿਛਲੇ ਲੈਕਚਰ 'ਚ ਕੀਤਾ ਸੀ, ਲੂਣਾ ਮਹਾਂਕਾਵ ਮਿਲਦਾ ਆਪਾਂ ਨੂੰ, ਠੀਕ ਹੈ। ਸੋ ਇਹਦਾ ਰਾਈਟ ਆਂਸਰ ਕੀ ਹੋਊਗਾ? ਇਹਦਾ ਰਾਈਟ ਆਂਸਰ ਮਹਾਂਕਾਵ ਕੀ ਹੁੰਦਾ ਹੈ? ਕਾਵ, ਇੱਕ ਵੱਡਾ ਕਾਵ ਕਹਿ ਲਈਏ ਆਪਾਂ, ਇੱਕ ਵੱਡੀ ਕਵਿਤਾ ਹੁੰਦੀ ਹੈ। ਸੋ ਰਾਈਟ ਆਂਸਰ ਧਾਰਮਿਕ ਵਿਅਕਤੀ ਦੀ ਰਚਨਾ। ਨੈਕਸਟ ਆ ਗਿਆ, ਨੈਕਸਟ ਕੁਐਸਚਨ ਕੀ ਕਹਿੰਦਾ? ਕਹਿੰਦੇ ਵੀ ਕਵਿਤਾ ਕੀ ਹੁੰਦੀ ਹੈ? ਆਵੇਸ਼ ਹੁੰਦੀ ਹੈ, ਸਿਰਜਣਾ ਹੈ, ਸੁਚੇਤ ਹੈ, ਜਾਂ ਕਲਾ ਹੈ, ਜਾਂ ਆਵੇਗ ਹੈ? ਤਾਂ ਕਵਿਤਾ ਕੀ ਹੁੰਦੀ ਹੈ? ਕਵਿਤਾ ਇੱਕ ਆਵੇਗ ਹੁੰਦੀ ਹੈ, ਰਾਈਟ ਆਂਸਰ ਡੀ ਹੋਊਗਾ। ਨੈਕਸਟ ਕੁਐਸਚਨ ਆ ਗਿਆ, ਨੈਕਸਟ ਕਰ ਲੈਂਦੇ ਹਾਂ ਤੁਹਾਡੀ ਸਕਰੀਨ ਤੇ ਆ ਗਿਆ, ਕਹਿੰਦੇ ਵੀ ਕਿਹੜਾ ਨਾਵਲ ਅੰਚਲਿਕ ਹੁੰਦਾ ਹੈ? ਇਹਦਾ ਤੁਸੀਂ ਆਂਸਰ ਕਰੋ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹਦੇ ਬਾਰੇ ਦੱਸਦਾ ਵੀ ਅੰਚਲਿਕ ਸ਼ਬਦ ਦਾ ਮਤਲਬ ਕੀ ਹੁੰਦਾ? ਕਿਸੇ ਵਿਸ਼ੇਸ਼ ਖੇਤਰ ਦੀ ਜਿਹੜੇ ਵਿੱਚ ਗੱਲ ਹੁੰਦੀ ਹੈ, ਠੀਕ ਹੈ, ਵਿਸ਼ੇਸ਼ ਲੋਕ ਸਮੂਹ ਦੀ ਗੱਲ ਹੁੰਦੀ ਹੈ, ਉਹਦੇ ਵਿੱਚ ਵਿਸ਼ੇਸ਼ ਲੋਕ ਸਮੂਹ ਦੀ ਗੱਲ ਹੁੰਦੀ ਹੈ, ਉਸਨੂੰ ਅਸੀਂ ਅੰਚਲਿਕ ਬੋਲਦੇ ਹਾਂ। ਜਿਵੇਂ ਆਪਾਂ ਪੜ੍ਹਦੇ ਹਾਂ ਵੀ ਚਰਨਦਾਸ ਸਿੱਧੂ ਕਿਸ ਨਾਟਕਕਾਰ ਆ, ਉਹ ਕਿਸ ਅੰਚਲਿਕਤਾ ਦਾ ਨਾਟਕਕਾਰ ਹੈ, ਠੀਕ ਹੈ, ਕਿਸ ਖਿੱਤੇ ਦੀ ਅੰਚਲਿਕਤਾ ਦਾ ਨਾਟਕਕਾਰ ਹੈ? ਆਪਾਂ ਪੜ੍ਹਦੇ ਹਾਂ ਵੀ ਉਹ ਦੁਆਬੀ ਹੈ। ਦੁਆਬੀ ਕੀ ਹੈ? ਇੱਕ ਲੋਕ ਸਮੂਹ ਨੇ ਦੁਆਬੇ ਵਾਲੇ, ਠੀਕ ਹੈ, ਇੱਕ ਖਿੱਤਾ ਦੁਆਬੀ, ਹੈ ਨਾ। ਤਾਂ ਭਾਵ ਰਾਈਟ ਆਂਸਰ ਅੰਚਲਿਕਤਾ ਦਾ ਮਤਲਬ ਹੀ ਹੁੰਦਾ, ਠੀਕ ਹੈ, ਵੀ ਅੰਚਲਿਕ ਸ਼ਬਦ ਕੀ ਹੁੰਦਾ? ਵੀ ਕਿਸੇ ਇੱਕ ਖਿੱਤੇ ਇੱਕ ਲੋਕ ਸਮੂਹ ਦੀ ਗੱਲ ਕਰਦਾ ਅੰਚਲਿਕ ਸ਼ਬਦ। ਤਾਂ ਇਹੀ ਪੁੱਛਿਆ ਗਿਆ ਵੀ ਇਹਨਾਂ ਚੋਂ ਕਿਹੜਾ ਅੰਚਲਿਕ ਨਾਵਲ ਹੈ? ਇਹ ਅੰਚਲਿਕ ਨਾਵਲ ਹੈ ਮੜੀ ਦਾ ਦੀਵਾ। ਸੋ ਜਿਹੜਾ ਮੜੀ ਦਾ ਦੀਵਾ, ਇਹ ਕਿਸ ਖਿੱਤੇ ਦੀ ਗੱਲ ਕਰਦਾ? ਇਹ ਗੁਰਦਿਆਲ ਸਿੰਘ ਦਾ ਮੜੀ ਦਾ ਦੀਵਾ, ਠੀਕ ਹੈ। ਸੋ ਇਹ ਸ਼ਾਇਦ ਮਲਵਈ ਖਿੱਤੇ ਦੀ ਗੱਲ ਕਰਦਾ, ਇਹਦੇ ਵਿੱਚ ਮਲਵਈ ਖਿੱਤੇ ਦੀ, ਮਲਵਈ ਲੋਕਾਂ ਨਾਲ ਜੁੜਿਆ ਮੜੀ ਦਾ ਦੀਵਾ ਹੈਗਾ, ਠੀਕ ਹੈ। ਇਸੇ ਤਰ੍ਹਾਂ ਇੱਕ ਆਪਾਂ ਨੂੰ ਮਿਲ ਜਾਂਦਾ ਆਂਦਰਾ, ਆਂਦਰਾ ਜਿਹੜਾ ਨਾਵਲ ਹੈਗਾ, ਉਹ ਨਾਵਲ ਵੀ ਅੰਚਲਿਕ ਨਾਵਲ ਦੇ ਵਿੱਚ ਆ ਜਾਂਦਾ ਆਂਦਰਾ ਵੀ, ਠੀਕ ਹੈ, ਠੀਕ ਹੈ। ਉਹ ਅੰਚਲਿਕ ਵੀ ਆਂਦਰਾ ਦੇ ਆ ਜਾਂਦਾ, ਪਰ ਉਹਦਾ ਖਿੱਤਾ ਐਟੇ ਤੇ ਮੈਨੂੰ ਯਾਦ ਨਹੀਂ ਕਿਹੜਾ ਹੈਗਾ, ਤੁਸੀਂ ਉਹ ਕਮੈਂਟ ਕਰਕੇ ਦੱਸ ਦਿਓ, ਠੀਕ ਹੈ। ਇਹਦਾ ਵੀ ਖਿੱਤਾ ਮੈਂ ਮਲਵਈ, ਇੱਕ ਅੰਦਾਜ਼ਾ ਲਾਇਆ ਵੀ ਮਲਵਈ ਹੀ ਹੈਗਾ, ਪਰ ਫਿਰ ਵੀ ਜੇ ਤੁਹਾਨੂੰ ਗਲਤ ਲੱਗਿਆ ਤਾਂ ਤੁਸੀਂ ਦੱਸ ਸਕਦੇ ਹੋ। ਸੋ ਇਹਦਾ ਰਾਈਟ ਆਂਸਰ ਆਏਗਾ ਸੀ ਵੀ ਮੜੀ ਦਾ ਦੀਵਾ ਤੇ ਜਾਂ ਆਂਦਰਾ ਜਿਹੜੇ ਨਾਵਲ ਨੇ,
ਇਹ ਕਿਸ ਤਰ੍ਹਾਂ ਦੇ ਨਾਵਲ ਨੇ? ਇਹ ਅੰਚਲਿਕ ਨਾਵਲ ਨੇ, ਭਾਵ ਜਿੱਥੇ ਜਿਸ ਦੇ ਵਿੱਚ ਇੱਕ ਵਿਸ਼ੇਸ਼ ਖਿੱਤੇ ਦੇ ਦੁਆਲੇ ਘੁੰਮਦੇ ਨੇ ਤੇ ਵਿਸ਼ੇਸ਼ ਲੋਕ ਸਮੂਹ ਦੁਆਲੇ ਘੁੰਮਦੇ। ਰਾਈਟ ਆਂਸਰ ਇਹਦਾ ਡੀ ਹੋਊਗਾ। ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ ਹੈ। ਵਧੀਆ ਲੱਗਿਆ ਤਾਂ ਸਾਰੇ ਜਣੇ ਲਾਈਕ ਕਰੋ, ਠੀਕ ਹੈ, ਨੌਲੇਜ ਤੁਹਾਨੂੰ ਮਿਲ ਰਹੀ ਹੈ, ਸਾਰੇ ਸ਼ੇਅਰ ਕਰਿਆ ਕਰੋ, ਬਾਅਦ ਆਫਲਾਈਨ ਵੀਡੀਓ ਤੇ ਕਮੈਂਟ ਵੀ ਕਰਿਆ ਕਰੋ ਕਲਾਸ ਕਿਸ ਤਰ੍ਹਾਂ ਲੱਗੀ ਹੈਗੀ ਆ। ਅਗਲਾ ਜੁਗਨੂੰ ਦੀਵਾ ਤੇ ਦਰਿਆ ਕੁਐਸਚਨ ਬਹੁਤ ਵਧੀਆ ਆਇਆ, ਕੁਐਸਚਨਾਂ ਚ ਪਾਉਣਾ ਨਹੀਂ ਸੀ ਪਰ ਫਿਰ ਵੀ ਆ ਗਿਆ, ਕੋਈ ਗੱਲ ਨਹੀਂ, ਜਗਤਾਰ ਦੀ ਰਚਨਾ ਹੈ ਜੁਗਨੂੰ ਦੀਵਾ ਤੇ ਦਰਿਆ। ਨੈਕਸਟ ਕੁਐਸਚਨ ਤੁਹਾਡੀ ਸਕਰੀਨ ਤੇ ਆ ਗਿਆ ਜੀ, ਸੁਗੰਧ ਸਮੀਰ ਕਾਵਿ ਸੰਗ੍ਰਹਿ ਕਿਸ ਬਾਦ ਨਾਲ ਸੰਬੰਧਿਤ ਹੈ? ਸੁਗੰਧ ਸਮੀਰ ਵੈਸੇ ਤਾਂ ਆਪਾਂ ਨੂੰ ਪਤਾ ਵੀ ਪ੍ਰੀਤਮ ਸਫੀਰ ਦੀ ਰਚਨਾ ਹੈਗੀ ਆ, ਕਾਵਿ ਸੰਗ੍ਰਹਿ ਹੈਗਾ, ਬਿਲਕੁਲ ਇਹ ਚੀਜ਼ਾਂ ਪਤਾ ਲੱਗ, ਪਰ ਇਹ ਬਾਦ ਇਹਦਾ ਕਿਹੜਾ, ਕਿਸ ਬਾਦ ਨਾਲ ਸੰਬੰਧ ਹੈਗਾ? ਯਥਾਰਥਵਾਦ ਨਾਲ, ਪ੍ਰਕਿਰਤੀਵਾਦੀ, ਵਿਚਾਰਵਾਦੀ ਜਾਂ ਪ੍ਰਗਤੀਵਾਦੀ? ਸੋ ਇਹਦਾ ਰਾਈਟ ਆਂਸਰ ਹੈਗਾ ਬੀ, ਪ੍ਰਕਿਰਤੀਵਾਦੀ ਨਾਲ ਸੰਬੰਧ ਹੈਗਾ। ਅਗਲਾ ਕੁਐਸਚਨ ਹੈ, ਸਾਹਿਤ ਸਮੀਖਿਆ ਹੈ, ਸਾਹਿਤ ਵਿਸ਼ਲੇਸ਼ਣ ਹੁੰਦਾ ਹੈ, ਸ਼ਿਲਪ ਵਿਸ਼ਲੇਸ਼ਣ ਹੁੰਦਾ ਹੈ, ਇਹ ਵੀ ਵਿਸ਼ਲੇਸ਼ਣ ਆ ਸ਼ਬਦ, ਵਿਸ਼ਲੇਸ਼ਣ, ਠੀਕ ਹੈ, ਸ਼ਿਲਪ ਵਿਸ਼ਲੇਸ਼ਣ, ਥੀਮ ਵਿਸ਼ਲੇਸ਼ਣ ਜਾਂ ਸ਼ੈਲੀ ਵਿਸ਼ਲੇਸ਼ਣ? ਸਾਹਿਤ ਸਮੀਖਿਆ ਦੇ ਵਿੱਚ ਕੀ ਆ ਜਾਂਦਾ? ਰਾਈਟ ਆਂਸਰ ਹੈਗਾ ਸਾਹਿਤ ਵਿਸ਼ਲੇਸ਼ਣ ਹੀ ਆਏਗਾ। ਅਗਲਾ, ਪੰਜਾਬੀ ਸਾਹਿਤ ਦਾ ਮੁੱਢ ਬੱਚਾ, ਇਸ ਕੁਐਸਚਨ ਤੇ ਥੋੜੀ ਜਿਹੀ ਆਪਾਂ ਗੱਲ ਕਰ ਲਈਏ। ਪੰਜਾਬੀ ਸਾਹਿਤ ਦਾ ਜਿਹੜਾ ਮੁੱਢ ਬੱਚਾ, ਹੁਣ ਇਸ ਕੁਐਸਚਨ ਦੇ ਅਕੋਰਡਿੰਗ ਆਂਸਰ ਤੁਸੀਂ ਕੀ ਕਰਨੇ ਹੋ, ਉਹ ਤੁਸੀਂ ਆਂਸਰ ਕਰੋ, ਵੀਡੀਓ ਨੂੰ ਪੋਜ਼ ਕਰਕੇ ਸੋਚੋ, ਪਰ ਮੈਂ ਜਿਹੜਾ ਆਂਸਰ ਇਹਦਾ ਕਰ ਲਿਆ ਰਿਹਾ ਇਸ ਵੀਡੀਓ ਦੇ ਅਕੋਰਡਿੰਗ, ਆਪਾਂ ਨੂੰ ਪਤਾ ਜਿਹੜਾ ਗੋਰਖਨਾਥ ਜਿਹੜਾ ਕਵੀ ਹੋਇਆ, ਠੀਕ ਹੈ, ਕਹਿੰਦੇ ਵੀ ਜਿਹਨੇ ਪੰਜਾਬੀ ਚ ਆਪਾਂ ਨੂੰ ਗੋਰਖਨਾਥ ਦੀਆਂ ਕੁਛ ਰਚਨਾਵਾਂ ਮਿਲਦੀਆਂ, ਪਰ ਪਿਓਰ ਪੰਜਾਬੀ ਚ ਨਹੀਂ ਮਿਲਦੀਆਂ, ਪਰ ਕਹਿੰਦੇ ਪੰਜਾਬੀ ਦਾ ਮੁੱਢ ਬੱਝ ਗਿਆ ਸੀ ਉੱਥੋਂ, ਤਾਂ ਉਹ 8ਵੀਂ 9ਵੀਂ ਸਦੀ ਦੇ ਵਿੱਚ ਸੀ ਗੋਰਖਨਾਥ। ਤਾਂ ਰਾਈਟ ਆਂਸਰ ਇਸ ਕੁਐਸਚਨ ਦੇ ਅਨੁਸਾਰ, ਇਸ ਕੁਐਸਚਨ ਦੀ ਜਿਹੜੀ ਲੈਂਗੁਏਜ ਪੁੱਛ ਰਹੀ ਹੈ ਆਪਾਂ ਨੂੰ, ਪੰਜਾਬੀ ਸਾਹਿਤ ਦਾ ਮੁੱਢ ਬੱਝਾ, ਆਪਾਂ ਰਾਈਟ ਆਂਸਰ ਚੁੱਪ ਕਰਕੇ ਲਾਵਾਂਗੇ ਡੀ, 8ਵੀਂ 9ਵੀਂ ਸਦੀ। ਪਰ ਜੇ ਕੁਐਸਚਨ ਦੀ ਲੈਂਗੁਏਜ ਐ ਹੁੰਦੀ, ਪੰਜਾਬੀ ਸਾਹਿਤ ਦਾ ਵਾਸਤਵਿਕ ਮੁੱਢ ਜਾਂ ਅਸਲੀ ਮੁੱਢ ਕਦੋਂ ਵੱਜਿਆ, ਜਾਂ ਕਿਸੇ ਹੋਰ ਤਰੀਕੇ ਨਾਲ ਲਿਖ ਸਕਦੇ ਨੇ, ਠੀਕ ਹੈ, ਅਸਲੀ ਜਾਂ ਵਾਸਤਵਿਕ ਲਿਖ ਸਕਦੇ ਆ, ਜਾਂ ਕੀ ਹੋਰ ਲਿਖ ਸਕਦੇ ਨੇ, ਕੋਈ ਸ਼ਬਦ ਕੁਛ ਵੀ ਵਰਤ ਸਕਦੇ ਆ, ਠੀਕ ਹੈ, ਜੇ ਪੂਰੀ ਤਰ੍ਹਾਂ ਕਹਿੰਦੇ ਪੂਰੀ ਤਰ੍ਹਾਂ ਕਦੋਂ ਵੱਜਿਆ, ਤਾਂ ਫਿਰ ਆਪਾਂ ਕਰਦੇ 11ਵੀਂ 12ਵੀਂ ਸਦੀ, ਆਂਸਰ ਏ ਕਰਦੇ, ਫਿਰ ਆਪਾਂ ਆਂਸਰ ਏ ਕਰਦੇ, ਪਰ ਹੁਣ ਇੱਥੇ ਕੁਐਸਚਨ ਦੀ ਲੈਂਗੁਏਜ ਪੜ੍ਹ ਕੇ ਆਪਾਂ ਆਂਸਰ ਡੀ ਕਰ ਰਹੇ ਹਾਂ। ਇੱਕ ਗੱਲ ਸੋਰੀ ਹੋਰ ਨੋਟ ਕਰਨੀ ਆ, ਅਗਰ ਆਪਸ਼ਨ ਦੇ ਵਿੱਚ ਕੁਐਸਚਨ ਦੀ ਲੈਂਗੁਏਜ ਬਿਲਕੁਲ ਸੇਮ ਆ ਜਿਹੜੀ ਆਪਾਂ ਹੁਣ ਪੜ੍ਹ ਰਹੇ ਹਾਂ ਰੈੱਡ ਵਾਲੀ, ਪਰ ਆਹ ਆਪਸ਼ਨ ਨਹੀਂ ਹੈਗੀ, ਆਹ ਆਪਸ਼ਨ ਨਹੀਂ ਹੈਗੀ, ਇਸ ਆਪਸ਼ਨ ਦੀ ਜਗ੍ਹਾ ਤੇ ਆ ਗਿਆ 10ਵੀਂ 13ਵੀਂ ਸਦੀ ਆ ਗਿਆ, 13ਵੀਂ ਸਦੀ, ਐ ਡੀ ਆਪਸ਼ਨ ਐ ਆ ਗਈ। ਤਾਂ ਫਿਰ ਆਂਸਰ ਆਪਾਂ ਕੀ ਕਰਾਂਗੇ, ਤਾਂ ਫਿਰ ਆਂਸਰ ਆਪਾਂ ਆ ਕਰਾਂਗੇ ਏ ਵਾਲਾ, ਠੀਕ ਹੈ, ਤਾਂ ਫਿਰ ਆਂਸਰ ਆਟੋਮੈਟਿਕ ਏ ਹੀ ਹੋ ਜਾਊਗਾ। ਪਰ ਜਦੋਂ ਇਸ ਤਰ੍ਹਾਂ ਦੀ ਲੈਂਗੁਏਜ, ਸਿੰਪਲ ਲੈਂਗੁਏਜ ਤਾਂ ਇਹ ਹੈ, ਠੀਕ ਹੈ, ਅਸਲੀ ਪੁੱਛ ਲਿਆ, ਵਾਸਤਵਿਕ ਪੁੱਛ ਲਿਆ, ਜਾਂ ਪੂਰੀ ਤਰ੍ਹਾਂ ਮੁੱਢ ਵੱਜਿਆ, ਤਾਂ ਫਿਰ ਆਂਸਰ ਇਹਦਾ ਇਹ 11ਵੀਂ 12ਵੀਂ ਸਦੀ ਆਊਗਾ, ਠੀਕ ਹੈ। ਤੋ ਇਹ ਕੁਐਸਚਨ ਨੂੰ ਤੁਸੀਂ ਸਮਝ ਗਏ ਹੋਵੋਗੇ, ਠੀਕ ਹੈ, ਇਹ ਕੁਐਸਚਨ ਆਉਣ ਤੇ ਡਿਪੈਂਡ ਆ, ਕੁਐਸਚਨ ਕਿਸ ਤਰ੍ਹਾਂ ਪੁੱਛਿਆ ਜਾਂਦਾ ਹੈ, ਠੀਕ ਹੈ, ਤੇ ਇਸ ਤੋਂ ਇਲਾਵਾ ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਹਾਨੂੰ ਕਿਸ ਦੇ ਵਿੱਚ ਡਾਊਟ ਲੱਗਦੀ ਹੈਗੀ ਹੈ, ਤਾਂ ਆਪਾਂ ਉਸਨੂੰ ਵੀ ਅੱਗੇ ਇਨ ਫਿਊਚਰ ਵੈਰੀਫਾਈ ਕਰ ਲਾਂਗੇ। ਚਲੋ ਜੀ, ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ, ਇਹਦਾ ਰਾਈਟ ਆਂਸਰ ਆ ਗਿਆ ਸੀ ਡੀ, ਕਿਉਂਕਿ ਕੁਐਸਚਨ ਦੀ ਐਜ ਏ ਐਟ ਏ ਟਾਈਮ ਦੀ ਲੈਂਗੁਏਜ ਦੇ ਅਕੋਰਡਿੰਗ ਇਹਦਾ ਆਂਸਰ ਆਪਾਂ ਡੀ ਕਰ ਰਹੇ ਹਾਂ, 8ਵੀਂ 9ਵੀਂ ਸਦੀ ਮੁੱਢ ਵੱਜਾ ਕਹਿੰਦੇ। ਸਿਮਰੋ ਸਿਮਰ ਸਿਮਰ ਸੁਖ ਪਾਵਿਓ ਦਾ ਕਰਤਾ ਕੌਣ? ਗੁਰੂ ਅੰਗਦ ਦੇਵ ਜੀ ਹੈ, ਗੁਰੂ ਅਰਜਨ ਦੇਵ ਸਾਹਿਬ ਜੀ ਹੈ, ਗੁਰੂ ਨਾਨਕ ਸਾਹਿਬ ਜੀ ਹੈ, ਜਾਂ ਗੁਰੂ ਅਮਰਦਾਸ ਸਾਹਿਬ ਜੀ ਹੈ? ਕੁਐਸਚਨ ਤੁਹਾਡੀ ਸਕਰੀਨ ਤੇ ਹੈ 14 ਨੰਬਰ, ਤਾਂ ਰਾਈਟ ਆਂਸਰ ਆਊਗਾ ਗੁਰੂ ਅਰਜਨ ਦੇਵ ਸਾਹਿਬ ਜੀ, ਬੀ ਆਂਸਰ ਆਏਗਾ, ਚੈੱਕ ਕਰ ਲਈ ਬੀ ਆਏਗਾ, ਬੀ ਸਹੀ ਹੈ, ਠੀਕ ਹੈ, ਗੁਰੂ ਅਰਜਨ ਦੇਵ ਸਾਹਿਬ ਆਏਗਾ। ਅਗਲਾ ਕੁਐਸਚਨ ਨੈਕਸਟ ਹੈ, ਗੁਰੂ ਗ੍ਰੰਥ ਸਾਹਿਬ ਦਾ ਆਰੰਭ ਕਿਸ ਰਾਗ ਨਾਲ ਹੁੰਦਾ ਹੈ? ਬਿਲਕੁਲ ਸਿੰਪਲ ਕੁਐਸਚਨ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਰਾਗਾਂ ਨੂੰ ਵਰਤਿਆ ਗਿਆ? 31 ਰਾਗਾਂ ਨੂੰ ਵਰਤਿਆ ਗਿਆ, ਸਭ ਤੋਂ ਵੱਧ ਜਿਹੜੇ 30 ਰਾਗਾਂ ਦੀ ਵਰਤੋਂ ਕੀਤੀ ਹੈ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਕੀਤੀ ਹੈ, ਤੇ ਜਿਹੜੇ ਰਾਮਦਾਸ ਗੁਰੂ ਆ ਉਹਨਾਂ ਨੇ ਕਹਿੰਦੇ 29 ਰਾਗਾਂ ਦੀ ਵਰਤੋਂ ਕੀਤੀ ਹੈ, ਪਰ ਉਹਨਾਂ ਬਾਰੇ ਕਈ ਵਾਰੀ 30 ਲਿਖਿਆ ਵੀ ਮਿਲ ਜਾਂਦਾ, ਠੀਕ ਹੈ, ਪਰ ਉਹਨਾਂ ਨੇ 29 ਰਾਗਾਂ ਦੀ ਹੀ ਵਰਤੋਂ ਕੀਤੀ ਹੈ, ਰਾਮਦਾਸ ਚੌਥੇ ਗੁਰੂ ਨੇ, ਪਰ ਸਭ ਤੋਂ ਵੱਧ ਰਾਗ ਕਿਹਨੇ ਵਰਤੇ ਨੇ? 5ਵੇਂ ਪਾਤਸ਼ਾਹ ਜੀ ਨੇ ਵਰਤੇ ਆ, 5ਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਨੇ, ਕਿੰਨੇ 30 ਰਾਗ ਆ? 30 ਦੇ ਵਿੱਚੋਂ ਜਿਹੜਾ ਸਭ ਤੋਂ ਪਹਿਲਾ ਰਾਗ ਹੈ ਬਾਣੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ, ਉਹ ਸ੍ਰੀ ਰਾਗ ਹੈ, ਇੱਥੇ ਇਹੀ ਪੁੱਛਿਆ ਸੀ ਆਰੰਭ ਦਾ ਰਾਗ ਕਿਹੜਾ? ਰਾਈਟ ਆਂਸਰ ਬੀ, ਤੇ ਸਭ ਤੋਂ ਲਾਸਟ ਵਾਲਾ ਰਾਗ ਜਿਹੜਾ ਕਿ 9ਵੇਂ ਗੁਰੂ ਸਾਹਿਬ ਜੀ ਨੇ ਜੈਜਾਬੰਤੀ ਵਰਤਿਆ, ਜੈਜਾਬੰਤੀ, ਠੀਕ ਹੈ, ਜੈਜਾਬੰਤੀ ਰਾਗ ਹੈ, ਠੀਕ ਹੈ, ਜਿਹੜਾ 9ਵੇਂ ਗੁਰੂ ਸਾਹਿਬ ਜੀ ਨੇ ਵਰਤਿਆ, ਸਭ ਤੋਂ ਐਂਡ ਦੇ ਵਿੱਚ ਰਾਗ ਆ ਜਾਂਦਾ ਹੈ, ਤੇ 30 ਰਾਗ ਆਪਾਂ ਨੂੰ ਪਤਾ ਗੁਰੂ ਪਾਤਸ਼ਾਹ 5ਵੇਂ ਸਾਹਿਬ ਜੀ ਨੇ ਵਰਤੇ ਹੈਗੇ ਆ ਗੁਰੂ ਅਰਜਨ ਦੇਵ ਜੀ ਨੇ, 30 ਦੇ ਵਿੱਚੋਂ ਇੱਕੋ ਹੀ ਰਾਗ ਜਿਹੜਾ ਬਚ ਗਿਆ ਸੀ ਜਿਹੜਾ ਨਹੀਂ ਵਰਤਿਆ, ਉਹ ਜੈਜਾਵਤੀ ਰਾਗ 9ਵੇਂ ਗੁਰੂ ਨੇ ਵਰਤਿਆ, ਭਾਵ 30 ਰਾਗਾਂ ਦੇ ਵਿੱਚੋਂ ਕਿਹੜਾ ਰਾਗ ਨਹੀਂ ਵਰਤਿਆ ਪੁੱਛ ਲੈਂਦੇ ਆ 5ਵੇਂ ਪਾਤਸ਼ਾਹ ਨੂੰ, ਜੈਜਾਵਤੀ ਨਹੀਂ ਵਰਤਿਆ, ਇਹ ਆਸ ਆ ਕਿ ਤੁਹਾਨੂੰ ਸਮਝ ਲੱਗਿਆ ਹੋਵੇ। ਨੈਕਸਟ ਕੁਐਸਚਨ ਹੈ, ਇੱਥੇ ਚਾਨਣ ਹੁੰਦੇ ਆ ਗੁਰਬਿੰਨ ਕੋਲ ਅੰਧਾਰ, ਕਿਸ ਵਾਰ ਵਿੱਚ ਸਥਿਤ ਹੈ? ਆਸਾ ਦੀ ਵਾਰ ਹੈ, ਰਾਏ ਕਮਾਲ ਮੌਜ ਦੀ ਵਾਰ ਹੈ, ਟੁੰਡੇ ਸਰਾਜੇ ਦੀ ਵਾਰ ਹੈ, ਸੱਤੇ ਬਲਵੰਡੇ ਦੀ ਵਾਰ ਹੈ?
ਤਾਂ ਇਹ ਰਾਈਟ ਆਨਸਰ ਹੋਊਗਾ ਇੱਥੇ ਚਾਨਣ ਹੁੰਦੇ ਆ ਹੋਰ ਬਿਨ ਘੋਰ ਅੰਧਾਰ ਤਾਂ ਰਾਈਟ ਆਨਸਰ ਹੈਗਾ ਆਸਾ ਦੀ ਵਾਰ। ਹੁਣ ਜਿਹੜੀ ਇਹ ਆਸਾ ਦੀ ਵਾਰ ਹੈ ਇਹਨੂੰ ਕਿਸ ਵਾਰ ਦੀ ਪੁਰਾਣੀ ਧੁਨੀ ਤੇ ਗਾਉਣ ਦਾ ਜਿਹੜਾ ਰਿਵਾਜ਼ ਹੈ ਤਾਂ ਉਹ ਰਾਈਟ ਆਨਸਰ ਆਊਗਾ ਤੁਹਾਡਾ ਇਸ ਤਰ੍ਹਾਂ। ਕਈ ਵਾਰੀ ਪੁੱਛ ਲਿਆ ਟੁੰਡੇ ਸਰਾਜ ਦੀ ਅਸਰਾਜਾ ਆਸਾ, ਇਹ ਤੋਂ ਯਾਦ ਰੱਖ ਲਿਓ ਟਿੱਕੀ ਮੈਂ ਤੁਹਾਨੂੰ ਦੱਸਿਆ ਸੀ ਠੀਕ ਹੈ। ਤਾਂ ਆਸਾ ਦੀ ਵਾਰ ਨੂੰ ਕਿਹੜੀ ਪੁਰਾਣੀ ਧੁਨ ਤੇ ਗਾਇਆ ਜਾਂਦਾ? ਟੁੰਡੇ ਸਰਾਜ ਦੀ ਵਾਰ ਦੀ ਧੁਨੀ ਤੇ ਗਾਇਆ ਜਾਂਦਾ। ਸੋ ਮਾਫੀ ਕਹਿੰਦਾ, ਅੱਗੇ ਚੱਲਦੇ ਹਾਂ। ਨੈਕਸਟ, ਹੀਰ ਦਾ ਕਿੱਸਾ ਕਿਸਨੇ ਕਲੀਆਂ ਵਿੱਚ ਲਿਖਿਆ? ਕਲੀਆਂ ਪੁੱਛਿਓ ਜਾਂ ਬਾਦਸ਼ਾਹ ਨੇ ਲਿਖਿਆ, ਅਹਿਮਦ ਯਾਰ ਨੇ ਲਿਖਿਆ, ਭਗਵਾਨ ਸਿੰਘ ਨੇ ਲਿਖਿਆ, ਸੂਬਾ ਸਿੰਘ ਨੇ, ਇਹ ਚਾਰੋ ਹੀ ਜਿਹੜੇ ਕਿੱਸਾਕਾਰ ਨੇ ਇਹਨਾਂ ਨੇ ਹੀਰ ਦਾ ਕਿੱਸਾ ਲਿਖਿਆ। ਸਭ ਤੋਂ ਪਹਿਲਾਂ ਤਾਂ ਮੇਨ ਗੱਲ ਇਹ ਹੈ ਚਾਰਾ ਨਹੀਂ ਲਿਖਿਆ। ਤੇ ਕਲੀਆਂ ਵਿੱਚ ਪੁੱਛਿਆ ਗਿਆ ਹੀਰ ਦਾ ਕਿੱਸਾ ਕਿਹਨੇ ਲਿਖਿਆ? ਸੂਬਾ ਸਿੰਘ ਨੇ ਨਹੀਂ ਲਿਖਿਆ, ਭਗਵਾਨ ਸਿੰਘ ਨੇ ਲਿਖਿਆ ਠੀਕ ਹੈ। ਤੇ ਜਿਹੜੀ ਬਾਰਸ਼ ਵਾਲੀ ਹੀਰ ਹੈ ਤੁਹਾਨੂੰ ਪਤਾ ਹੈ ਦੁਖਾਂਤਕ ਹੀਰ ਹੈ, 1266 ਦੇ ਵਿੱਚ ਇਹ ਪੂਰੀ ਹੁੰਦੀ ਹੈ ਹੀਰ ਦੇ ਅੰਦਰੋਂ ਪੜ੍ਹਨ ਤੋਂ ਆਪਾਂ ਨੂੰ ਪਤਾ ਲੱਗਦਾ ਠੀਕ ਹੈ। ਤਾਂ ਇਹ ਵੀ ਗੱਲ ਤੁਸੀਂ ਯਾਦ ਰੱਖਣੀ ਹੈ। ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ ਹੈ, ਕਿਹੜੇ ਨਾਟਕਕਾਰ ਉੱਤੇ ਇਬਸਨ ਦਾ ਪ੍ਰਭਾਵ ਹੈ? ਕਿਹੜੇ ਨਾਟਕਕਾਰ ਉੱਤੇ ਇਬਸਨ ਦਾ ਪ੍ਰਭਾਵ ਹੈ? ਬਲਵੰਤ ਗਾਰਗੀ, ਡਾਕਟਰ ਹਰਚਰਨ ਜਾਂ ਰੋਸ਼ਨ ਲਾਲ ਹੂਜਾ ਜਾਂ ਚਰਨ ਦਾਸ ਸਿੱਧੂ, ਇਬਸਨ ਦਾ ਪ੍ਰਭਾਵ ਕਿਸ ਨਾਟਕਕਾਰ ਉੱਪਰ ਹੈ? ਤਾਂ ਉਹ ਹੈਗਾ ਡਾਕਟਰ ਹਰਚਰਨ, ਬੀ ਆਂਸਰ ਹੈਗਾ। ਤਾਂ ਇਹੀ ਹੈ ਜਿਨ੍ਹਾਂ ਨੇ ਕਿ ਪਹਿਲੀ ਵਾਰ ਔਰਤ ਨੂੰ ਰੰਗਮੰਚ ਉੱਪਰ ਲੈ ਕੇ ਗਈ ਸੀ ਆਪਣੀ ਪਤਨੀ ਧਰਮ ਕੌਰ ਨੂੰ ਠੀਕ ਹੈ। ਤਾਂ ਈਸ਼ਵਰ ਚੰਦਰ ਨੰਦਾ ਤੋਂ ਬਾਅਦ ਜੇਕਰ ਦੇਖਿਆ ਜਾਵੇ ਦੂਜੇ ਨੰਬਰ ਤੇ ਇਹੀ ਨਾਟਕਕਾਰ ਆ ਜਾਂਦੇ ਆ ਡਾਕਟਰ ਹਰਚਰਨ। ਇਹਨਾਂ ਦੇ ਇਬਸਨ ਦਾ ਪ੍ਰਭਾਵ ਸੀ ਹਰਚਰਨ ਤੇ। ਬਲਵੰਤਕਾਰ ਵੀ ਇੱਕ ਨਾਟਕਕਾਰ ਹੈਗਾ, ਚਰਨ ਦਾ ਸਿੱਧੂ ਵੀ ਨਾਟਕਕਾਰ ਹੈਗੇ, ਇਹ ਤੁਸੀਂ ਯਾਦ ਰੱਖਣਾ। ਦਵਾਬੇ ਦੇ ਪੜ੍ਹਿਆ ਸੀ ਆਪਾਂ ਹੁਣੇ ਨਾ, ਦਵਾਬੇ ਦੀ ਗੱਲ ਕਰ ਰਹੇ ਸੀ ਚਰਨ ਦਾ ਸਿੱਧੂ, ਹਾਂ ਦਵਾਬੇ ਦੀ ਅੰਚਲਿਕਤਾ ਦੀ ਗੱਲ ਕਰਦਾ, ਦਵਾਬੇ ਖਿੱਤੇ ਦੀ ਗੱਲ ਕਰਦਾ ਚਰਨ ਦਾ ਸਿੱਧੂ। ਤਾਂ ਆਪਣਾ ਮੇਨ ਕੁਐਸਚਨ ਇਹ ਸੀ ਵੀ ਇਬਸਨ ਦਾ ਪ੍ਰਭਾਵ ਕਿੱਥੇ ਹੈ? ਡਾਕਟਰ ਹਰਚਰਨ ਤੇ ਆਏਗਾ ਰਾਈਟ ਆਨਸਰ ਬੀ। ਅਗਲਾ ਕੁਐਸਚਨ, ਤਕੀ ਦਾ ਪੀਰ ਦਾ ਲੇਖਕ ਕੌਣ ਹੈ? ਤਾਂ ਵੀਡੀਓ ਨੂੰ ਪੋਜ਼ ਕਰੋ, ਸੋਚੋ, ਆਨਸਰ ਕਰੋ। ਤਾਂ ਪਹਿਲੀ ਆਪਸ਼ਨ ਹੈ ਅੰਮ੍ਰਿਤਾ ਪ੍ਰੀਤਮ। ਅੰਮ੍ਰਿਤਾ ਪ੍ਰੀਤਮ ਉਹੀ ਹੈ ਜਿਹਨੇ ਰਸੀਦੀ ਟਿਕਟ ਸਵੈ ਜੀਵਨੀ ਲਿਖੀ, ਜਿਹਨੇ ਬਹੁਤ ਧੁੰਮਾਂ ਪਾਈਆਂ ਠੀਕ ਹੈ। ਸੋ ਰਸੀਦੀ ਟਿਕਟ ਜਿਹੜੀ ਉਹਦੀ ਸਵੈ ਜੀਵਨੀ ਹੈ ਠੀਕ ਹੈ, ਬਹੁਤ ਇੰਪੋਰਟੈਂਟ ਹੈਗੀ ਹੈ। ਤਾਂ ਇਸ ਤੋਂ ਇਲਾਵਾ ਦੀਆਂ ਹੋਰ ਵੀ ਰਚਨਾ ਹੈਗੀਆਂ ਅੰਮ੍ਰਿਤਾ ਪ੍ਰੀਤਮ ਦੀਆਂ। ਤੇ ਅੰਮ੍ਰਿਤਾ ਪ੍ਰੀਤਮ ਨੇ ਨਾਵਲ ਵੀ ਲਿਖੀ ਹੈ, ਕਵਿਤਰੀ ਵੀ ਹੈ ਠੀਕ ਹੈ, ਕਹਾਣੀਆਂ ਵੀ ਲਿਖੀਆਂ ਕਾਫੀ ਕੁਛ ਹੈ। ਦਲੀਪ ਕੌਰ ਟਵਾਣਾ ਜੀ ਇਹਦੇ ਬਾਰੇ ਆਪਾਂ ਪੜ੍ਹਦੇ, ਕਹਿੰਦੇ ਇਹੋ ਹਮਾਰਾ ਜੀਵਨ ਹੈ ਇੱਕ ਨਾਵਲ ਲਿਖਿਆ, ਕਥਾ ਕਹੋ ਔਰ ਵਰਸ਼ੀ ਵੀ ਦੀ ਜਿਹੜੀ ਰਚਨਾ ਮਿਲਦੀ ਹੈ ਉਹਦੇ ਪੰਜ ਭਾਗ ਮਿਲਦੇ ਆ। ਪਿੱਛੇ ਆਪਾਂ ਹੁਣੇ ਕੁਐਸਚਨ ਕਰਕੇ ਹਟੇ ਆ, ਇਹਦਾ ਜਿਹੜਾ ਦਲੀਪ ਕੌਰ ਟਵਾਣਾ ਸੀ ਨਾਵਲ ਇਹੋ ਹਮਾਰਾ ਜੀਵਣਾ, ਉਹਦੇ ਲਈ ਇਹਨੂੰ ਸਾਹਿਤ ਅਕਾਦਮੀ ਪੁਰਸਕਾਰ ਵੀ ਮਿਲਿਆ। ਤੇ ਹੁਣ ਆਪਣਾ ਕੁਐਸਚਨ ਪਿੱਛੇ ਵੀ ਤਕੀ ਦਾ ਪੀਰ ਦਾ ਲੇਖਕ ਕੌਣ ਹੈ? ਇਹ ਦੋਨੋਂ ਤਾਂ ਹੈ ਨਹੀਂ। ਤਾਂ ਅਜੀਤ ਕੌਰ ਨੇ ਕਹਿੰਦੇ ਖਾਨਾ ਬਦੋਸ਼ ਲਿਖੀ, ਇਹਦੀ ਸਵੈ ਜੀਵਨੀ ਮਿਲ ਜਾਂਦੀ ਹੈ। ਜਿਹੜਾ ਤਕੀ ਦਾ ਪੀਰ ਰਚਨਾ ਇਹ ਵੀ ਅਜੀਤ ਕੌਰ ਦੀ ਹੈ। ਆਪਣੇ ਕੋਲ ਲਾਸਟ ਆਪਸ਼ਨ ਵੀ ਬਚਿੰਤ ਕੌਰ, ਬਚਿੰਤ ਕੌਰ ਨੇ ਕਹਿੰਦੇ ਪੱਗ ਡੰਡੀਆਂ ਦੀ ਰਚਨਾ ਮਿਲ ਜਾਂਦੀ ਹੈ। ਸੋ ਰਾਈਟ ਆਨਸਰ ਆਏਗਾ ਸੀ, ਤਕੀ ਦਾ ਪੀਰ ਅਜੀਤ ਕੌਰ ਦੀ। ਅਗਲਾ ਕੁਐਸਚਨ, ਨੈਕਸਟ, ਅੱਜ ਥੋੜੀ ਜਿਹੀ ਆਵਾਜ਼ ਦੀ ਪ੍ਰੋਬਲਮ ਹੈ, ਸੋ ਮਾਫੀ ਚਾਹੁੰਦੇ, ਮਿਹਨਤ ਕਰਿਓ। ਨੈਕਸਟ, ਕਹਿੰਦੇ 12ਵਾਂ ਰੂਪ ਦਾ ਆਰੰਭ ਕਿਸ ਮਹੀਨੇ ਤੋਂ ਹੁੰਦਾ ਹੈ? 12ਵਾਂ ਚੇਤ ਮਹੀਨੇ ਤੋਂ ਸ਼ੁਰੂ ਹੁੰਦਾ ਹੈ, ਰਾਈਟ ਆਨਸਰ ਸੀ ਹੋਊਗਾ। ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ, ਇੱਕ 18ਵਾਂ ਹੁੰਦਾ, ਇੱਕ 17ਵਾਂ ਹੁੰਦਾ ਠੀਕ ਹੈ, ਉਹ ਵੀ ਤੁਸੀਂ ਯਾਦ ਰੱਖਣੇ, ਉਹ ਦਿਨਾਂ ਨਾਲ ਸੰਬੰਧਿਤ ਹੈ, 12ਵਾਂ ਦੇਸੀ ਮਹੀਨੇ ਨਾਲ ਸੰਬੰਧਿਤ ਹੈ। ਐਬਸਵਰਡ ਦਾ ਸੰਬੰਧ ਕਿਹੜੇ ਸਾਹਿਤ ਰੂਪ ਨਾਲ ਹੈ? ਨਾਟਕ ਹੈ, ਨਾਵਲ ਹੈ, ਵਾਰਤਕ ਹੈ, ਕਵਿਤਾ ਹੈ। ਐਬਸਵਰਡ ਦਾ ਮਤਲਬ ਊਲ ਜਲੂਲ, ਊਠ ਪਟਾਂਗ, ਊਲ ਜਲੂਲ, ਊਠ ਪਟਾਂਗ, ਜਿਹਦੇ ਵਿੱਚ ਕੋਈ ਸਮਝ ਨਹੀਂ ਆਉਂਦੀ ਵੀ ਕੀ ਚੱਲ ਰਿਹਾ ਹੈ। ਸੋ ਉਹ ਐਬਸਵਰਡ ਵਾਦ ਇੱਕ ਨਾਟਕੀ ਦੀ ਰੂਪ ਹੈਗਾ। ਸੋ ਰਾਈਟ ਆਨਸਰ ਹੈਗਾ ਏ। ਨੈਕਸਟ ਹੈ, ਚੋਲਾ ਟਾਕੀਆਂ ਵਾਲਾ ਪੁਸਤਕ ਹੈ, ਕਿਸ ਦੀ ਰਚਨਾ ਹੈਗੀ ਹੈ? ਸ਼ਾਹ ਹੁਸੈਨ ਹੈ। ਸ਼ਾਹ ਹੁਸੈਨ ਕੀ ਇੱਕ ਸੂਫੀ ਕਵੀ ਹੈ, ਇਹ ਵੀ ਬਹੁਤ ਇੰਪੋਰਟੈਂਟ ਹੈ। 163 ਇਹਦੀਆਂ ਆਪਾਂ ਨੂੰ ਕਾਫੀ ਮਿਲ ਜਾਂਦੀਆਂ, ਯਾਦ ਰੱਖਣਾ ਠੀਕ ਹੈ। ਸ਼ਾਹ ਹੁਸੈਨ ਤੇ ਹਾਸ਼ਮ ਸ਼ਾਹ ਦੋਨਾਂ ਬਾਰੇ ਗੱਲ ਯਾਦ ਰੱਖਣੀ ਹੈ, ਇਕੱਠੇ ਜਦੋਂ ਆਏ ਸ਼ਾਹ ਹੁਸੈਨ ਤੇ ਹਾਸ਼ਮ ਸ਼ਾਹ, ਉੱਥੇ ਬੰਦਾ ਉਲਝ ਜਾਂਦਾ ਵੀ ਸ਼ਾਹ ਹੁਸੈਨ ਕਿਹੜਾ ਯਾਰ, ਹਾਸ਼ਮ ਸ਼ਾਹ ਕਿਹੜਾ। ਇਹਦੇ ਬਾਰੇ ਮੈਂ ਤੁਹਾਨੂੰ ਪਿਛਲੀ ਵੀਡੀਓ ਚ ਡਿਟੇਲ ਦੱਸਿਆ ਵੀ ਕਈ ਵਾਰੀ ਇਹਨਾਂ ਕਰਮ ਪੁੱਛ ਲੈਂਦੇ ਆ, ਸ਼ਾਹ ਹੁਸੈਨ ਪਹਿਲਾਂ ਆਊਗਾ ਕਿ ਹਾਸ਼ਮ। ਵੈਸੇ ਸੂਫੀ ਕਵੀ ਇਹ ਵੀ ਆ ਜਾਂਦਾ, ਇਹਨੂੰ ਵੀ ਸੂਫੀ ਕਵੀਆਂ ਚ ਮੰਨ ਲਿਆ ਜਾਂਦਾ ਹਾਸ਼ਮ ਨੂੰ। ਪਰ ਕਈ ਵਾਰੀ ਇਹਨਾਂ ਕਰਮ ਪੁੱਛਦੇ ਪਹਿਲਾਂ ਕਿਹੜਾ ਇਹਨਾਂ ਚੋਂ, ਤਾਂ ਇਹਨਾਂ ਚੋਂ ਪਹਿਲਾਂ ਆਇਆ ਸ਼ਾਹ ਹੁਸੈਨ, ਸ਼ਾਹ ਹੁਸੈਨ ਤੋਂ ਬਾਅਦ ਹਾਸ਼ਮ ਆਇਆ। ਹੁਣ ਇੱਥੋਂ ਇੱਕ ਅੰਦਾਜ਼ਾ ਹੋਰ ਤੁਸੀਂ ਦੱਸ ਦਿਓ ਵੀ ਪਹਿਲਾਂ ਇਹਨਾਂ ਚੋਂ ਕਿਹੜਾ ਆਇਆ। ਮੈਂ ਤੁਹਾਨੂੰ ਦੱਸਦਾ ਵੀ ਆਪਾਂ ਨੂੰ ਪਤਾ ਸੂਫੀ ਕਾਵ ਦੀ ਮੁੱਢਾ ਜੇ ਆਪਾਂ ਕਹਿੰਦੇ ਬਾਬਾ ਫਰੀਦ ਹੈ, ਸਭ ਤੋਂ ਪਹਿਲਾਂ ਪੰਜਾਬੀ ਸਾਹਿਤ ਦਾ ਬਾਬਾ ਫਰੀਦ ਤੋਂ ਹੋਇਆ। ਤਾਂ ਸਭ ਤੋਂ ਪਹਿਲਾਂ ਕਿਹੜਾ ਆਇਆ? ਸੂਫੀ ਕਾਵ ਆਇਆ ਨਾ, ਸੂਫੀ ਕਾਵ। ਤੇ ਹਾਸ਼ਮ ਨੇ ਕਿੱਸਾ ਲਿਖਿਆ ਸੱਸੀ ਪੁੰਨੂ, ਵੈਸੇ ਤਾਂ ਇਹ ਕਿੱਸਾਕਾਰ ਚ ਮੇਨ ਮਸ਼ਹੂਰ ਹੈ। ਤਾਂ ਕਿੱਸੇ ਬਾਅਦ ਚ ਆਏ ਨੇ, ਸੂਫੀ ਪਹਿਲਾਂ ਹੋਈ ਹੈ, ਸੂਫੀ ਕਾਵ ਪਹਿਲਾਂ ਆਇਆ, ਕਿੱਸਾ ਕਾਵ ਬਾਅਦ ਚ ਆਇਆ। ਇੱਥੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਵੀ ਜਿਹੜਾ ਸ਼ਾਹ ਹੁਸੈਨ ਹੈ ਕਾਫੀਆਂ ਲਿਖਣ ਵਾਲਾ, ਸੂਫੀ ਬੰਦੇ ਹੀ ਕਾਫੀਆਂ ਲਿਖਦੇ ਆ, ਤਾਂ ਇਹ ਕਦੋਂ ਆਏ ਨੇ? ਪਹਿਲਾਂ ਆਏ ਨੇ ਕੀ ਤੋਂ? ਹਾਸ਼ਮ ਤੋਂ ਠੀਕ ਹੈ, ਇਹ ਤੁਸੀਂ ਯਾਦ ਰੱਖਣੀ ਹੈ।
अगे आप क्वेश्चन करने भी यद असी चोला टाकिया वाला पुस्तक का लेखक कौन यदा राइट आंसर आएगा हरभजन डॉक्टर हरभजन आएगा डी आंसर। नैक्सट है किस काल के पंजाबी साहित्य उत्ते अपभ्रंश का वधेरे प्रभाव है ये क्वेश्चन आप शायद कर लिया इन आप छड़ दो ठीक है। नैक्सट ये कोई डाउट है कि जन्म साखी सब तो प्राचीन है प्राचीन पूछिए बिल्कुल मेहरबान वाली पुरातन जनसखी जो मूहरे शब्द ही लग गया पुरातन सब तो प्राणी तो यही है प्राचीन पर इन्होंने पूछे भी सब तो प्राचीन हाँ प्राचीन का मतलब प्राणी इतने पुरातन शब्द का पुरातन का मतलब प्राणी तो राइट आंसर बी सिंपल क्वेश्चन से कोई अर्थ ही नहीं बनता सी। अगला सिखां दे राज दी पिथिया भाई सिखां दे राज दी पिथिया महाराजा रणजीत सिंह की गल करते हैं जो साढ़े पंजाब के योधे महाराजा रणजीत सिंह महाराजे का राज हुंदा सी कहिंदे भी कोई नशा नहीं सी कोई चट्टा नहीं सी कोई गोलियां नहीं सी कोई स्मैक नहीं सी कोई पाप नहीं सी ठीक है किसी तरह का कोई झूठ फरेब नहीं सी। अज भी पंजाब चाहुंदा कि उस तरह का सिखां दा राज आवे ते मैं भी चाहुंदा ते तुसीं पता नहीं चाहुंदे हो जां नहीं चाहुंदे ठीक है ते जिस राज दे विच सब तो कहिंदे भी चंगा राज मन्निया गया पंजाब दे विच अज तक पंजाब देश दे उपर मन्निया गया क्योंकि उस टाइम पंजाब देश हुंदा सी ते चलो बाद च वंडियां पा के सानूं पता है ਜਿਹੜੇ ਪੈਸੇਵਾਦ ਪੂੰਜੀਵਾਦ ਲੋਕਾਂ ਨੇ ਆਪਣਾ ਲਾਹਟ ਤੱਕਿਆ। ਇਹ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ ਗੱਲ ਹੈਗੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦਾ ਹੈ ਕੌਣ ਕਰਦਾ ਹੈ ਪੰਡਿਤ ਸ਼ਰਧਾ ਰਾਮ ਫਲੌਰੀ। ਇਹ ਪੁਸਤਕ ਆਈ ਸੀ 1866 ਦੇ ਵਿੱਚ ਆਈ ਸੀ 1866 ਦੇ ਵਿੱਚ 1866 ਦਾ ਮਤਲਬ ਹੋ ਗਿਆ 1801 ਤੋਂ ਲੈ ਕੇ 1850 की हो गया ये 19वीं सदी का पहला अद्ध हो गया हुण ये 50 तों लैके 1899 तक ये 19वीं सदी का दूजा अद्ध हो गया हुण जिहड़ा 1866 है वह इन्हां दे विचकार आऊगा किहदे 50 तों 66 दे भाव दूजा अद्ध 19वीं सदी का आंसर आऊगा सी ठीक है। जिन्हां नूं समझ लगे तो एक बार सारे ने ताड़ियां मार दो थम्सअप कर दो इस तरह के वीडियो डेली अपने चैनल पर मिलदियां रहणगियां ठीक है। अपने चैनल के उपर एमसीक्यू जिहड़े तुसी एमसीक्यू सारे ने पीडीएफ फाइल्स तुसी अपने ऐप MSW ते जाके देख सकते हो MSW स्टडी अपना ऐप आ प्ले स्टोर चो ऐप नूं डाउनलोड करो उत्थे थोनू सारे ही सारे पीडीएफ फाइल दे विच क्वेश्चन अपने ऐप कोर्स दे विच मिल जाणगे ठीक है। ऐप का लिंक इस वीडियो के डिस्क्रिप्शन बॉक्स भी दिता है अपना पंजाबी दे फुल कोर्स का लिंक भी इतने दिता गया SST दे कोर्स का लिंक भी इस वीडियो के डिस्क्रिप्शन दिता गया एंड ते पूरी जानकारी भी दे दांगे। सो इहदा राइट आंसर आ गया सी भाई सिखां दी राज दी विथिया सर भाव महाराजा रणजीत सिंह की गल हो रही है इतने तो पुस्तक हैगी है पंडित शरदा राम फलौरी की। अगला क्वेश्चन चलते हैं नैक्सट आ गया घूमन घेरी ते होर नाटक का करता कौन है। सो राइट आंसर है कपूर सिंह घूमन होगा ठीक है। अगला क्वेश्चन है नैक्सट कहना भी श्लोक की है श्लोक पूछा गया श्लोक की है पहला तो आपको पता है जो श्लोक है धार्मिक प्रवृत्ति होंगी इन्हें आप कई बार शब्द शब्द उन्होंने भी धार्मिक प्रवृत्ति आ जाती है ना पिछले पाशा देते क्वेश्चन पूछा वैसे हूँ इतने पूछा भी एक काव्य शैली है कविता का एक ढंग है कविता लिखण का जो काव्य रूप काव्य छंद है छंद तो आपको पता किस तरह के होंगे छंद केड़े केड़े हो जाते हैं कोलड़ा सोठा छंद है ना उही छंद ही आ गए ना काव्य अलंकार अलंकार नहीं कहांगे आप अलंकार नहीं हो सकता श्लोक तो एक काव्य रूप है एक कविता का ही एक रूप है श्लोक। सो राइट आंसर आएगा इहदा डी। अगला क्वेश्चन तुहाडी स्क्रीन ते अगला ही है ठीक है मिर्जा साहिबा किस्से का संबंध किहड़े सभ्याचार पिछोकड़ नाल है। पहला ही क्वेश्चन अज दे लैक्चर च आपां कीता सी कि सस्सी पुन्नू का संबंध किस सभ्याचार नाल जां किस दे पछोकड़ चों सस्सी पुन्नू दा किस्सा आया। सो ईरानी सभ्याचार नाल उहदा संबंध सी पर इत्थे पुछिया गया मिर्जा साहिबा बारे तां इहदा राइट आंसर होगा इस्लामी आएगा इस्लामी। अगला क्वेश्चन तुहाडी स्क्रीन ते है बारहवां दा रूप ਇਹ ਕੁਐਸਚਨ ਰਿਪੀਟ ਹੋ ਗਿਆ ਭਾਵ ਆਪਣਾ ਇਹ ਕੁਐਸਚਨ ਕੱਟ ਦਿਓ ਆਪਣੇ ਕੁਐਸਚਨ ਰਹਿ ਗਏ 29 ਟੋਟਲ ਆਪਾਂ 29 ਚੋਂ ਅੰਕ ਤੁਸੀਂ ਦੱਸਣੇ ਵੀਡੀਓ ਦੇ ਐਂਡ ਦੇ ਵਿੱਚ ਵੀ 29 ਦੇ ਵਿੱਚੋਂ ਤੁਹਾਡੇ ਕਿੰਨੇ ਬਣੇ ਹੈਗੇ ਆ ਤਾਂ ਇਹਨੂੰ ਕੱਟ ਦਿਓ ਕਿ ਰਿਪੀਟ ਹੋ ਗਿਆ ਪਰ ਇੱਥੇ ਥੋੜ੍ਹੀ ਹੋਰ ਇੱਕ ਨੌਲੇਜ ਦੇ ਦਈਏ ਇਹ ਤੁਹਾਨੂੰ ਦੇਸੀ ਮਹੀਨਿਆਂ ਦੇ ਨਾਮ ਤੇ ਜਿਹੜਾ 12 ਮਾਹ ਲਿਖਿਆ ਜਾਂਦਾ ਹੁੰਦਾ ਇਹ ਤਾਂ ਆਪਾਂ ਨੂੰ ਪਤਾ ਹੈ ਪਰ ਦੇਸੀ ਮਹੀਨਿਆਂ ਦੇ ਤੁਹਾਡੇ ਸਾਰੇ ਨਾਮ ਯਾਦ ਹੋਣੇ ਚਾਹੀਦੇ ਆ ਇਹ ਮੈਂ ਵੀ ਕਈ ਵਾਰੀ ਭੁੱਲ ਜਾਂਦਾ ਪਰ ਇੱਕ ਵਾਰੀ ਆਪਾਂ ਇੱਥੇ ਰਿਪੀਟ ਕਰਕੇ ਦੇਖ ਲੈਂਦੇ ਹਾਂ ਯਾਦ ਕਰਕੇ ਦੇਖ ਲੈਂਦੇ ਹਾਂ ਇੱਥੇ ਇੱਕ ਹੋਰ ਯਾਦ ਰੱਖੋ ਸਭ ਤੋਂ ਲਾਸਟ ਹੁੰਦਾ ਫੱਗਣ सब तो लास्ट होंदा फगण ते सब तो पहला महीना होंदा चेत चेत बसाख जेठ हाड़ असू कत्ता भादो पोह माघ फगण ठीक है शायद इदां ही हुंदे आ कोई बचा नहीं होना चेत
बसाख जेठ हाड़ अस्सू कत्ता पोह माघ भादों फग्गण। ठीक है शायद एक मिस है कोई, चलो कोई गल नहीं, इन आप क्लीयर करा बाद जो अपने सामने अखा दे लिखा होंगे ना एक बार आप पढ़ लीए तो वह रिपीट हो जाता, तो इन आप 5-7 दिन बाद पढ़ लिया करो इन्हों सारे देसी महीने लगातार। ठीक है तो अपने पक्के याद हो जाते हैं। तो यदा राइट आंसर अपना हो गया सी क्योंकि आप ऑलरेडी पिछे कर लिया सी। अगला क्वेश्चन तुहाडी स्क्रीन पर है, खंड काव्य भेद है, दृश्य काव्य है, प्रबंध काव्य है, मुक्तक काव्य है, या फिर प्रगीत काव्य है। तो यह आंसर तुसी बड़ा ही स्मूथली करना है सोच के विचार के। तो ये बारे दस खंड काव्य बसेरे काव्य के भेद होंगे है, भारतीय काव्य दो, एक सरवण काव्य होंगे सुनने वाला काव्य, एक लिखती काव्य लिखा होया। सवर्ण काव्य का मतलब होंगे सुनने वाला काव्य, भाव पहला भोज पत्रां के उपर जो लिखे होंगे से उन्होंने बाद च बंदा सुना उन्होंने स्वर्ण काव्य बोलते हैं। लिखित काव्य का अलग सुन पता रिकॉर्ड रखा जाता है, तो उन्होंने ही अगे अगे जे पार्ट आ जाते हैं लिखित काव्य के, प्रबंध काव्य आ जाता है, प्रबंध काव्य आ जाता है, निबंध काव्य आ जाता है। ठीक है निबंध आ जाता है, प्रबंध आ जाता है, तो एक निर्बंध आ जाता है, निर्बंध। ठीक है उन्होंने तिना पार्टा के एक जो प्रबंध काव्य, प्रबंध काव्य का ही हिस्सा आ जाता खंड काव्य। खंड काव्य मतलब होंगे भी एक खेत्र बारे एक विषय से गल होंगी है, एक खंड से गल होंगी है, उस करके उन्होंने खंड काव्य कहते हैं। राइट आंसर का बी आऊगा, प्रबंध काव्य का ही हिस्सा आता है खंड काव्य। चलो जी हुण आपां गल कर लिए अपने कोर्सां बारे। ठीक है तुहानूं पता भी पोस्टां दा बोलबाला हो चुके है, कहिंदे भी पोस्टां आ रही हैं, कोई 20,000 कह रहा है, कोई 16,000 कह रहा है, कोई अक्तूबर च कह रहा है, पर पोस्टां जदों भी आ रही ने ठीक है तैयार हो जाओ, अपने हथियार चक लो। सो अपने स्टडी वाले हथियार चक लो कहने का मतलब है तुसीं अपने MSW स्टडी ऐप नूं डाउनलोड करके उत्थे आ कोर्स देख सकते हो। पंजाबी दा फुल कोर्स तुहानूं मिलेगा, रिकॉर्डड क्लासां होणगियां, हरेक टॉपिक ते वीडियो लैक्चर बनया होगा। भाई वीर सिंह चाहे वह गुरदास है, चाहे नावलकार नानक सिंह है, चाहे अमृता प्रीतमा, चाहे नाटककार AC नंदा, हरेक ते टॉपिक ते वीडियो लैक्चर कंप्लीट बनया होगा, तुहानूं सारा समझाया होगा। हरेक का थ्योरी विच PDF मिलेगा, जिवें आ देखो SST वाले कोर्स, जिवें केंद्र सरकार, राष्ट्रपति, उपराष्ट्रपति, इदां सब कुछ तुहानूं उत्थे कंप्लीट होगा। 3500 दा अपना कंप्लीट कोर्स है, एक साल की उहदी वैलिडिटी होगी। ठीक है इस तरह के फोल्डर बने होंगे सब कुछ, जिवें आ SST का भी तुहानूं कोर्स लै सकते हो, इहदी भी फीस जिहड़ी तुहानूं 3500 ही मिलेगी। सो सब कुछ कंप्लीट डेमो लैक्चर तुसीं उत्थे पहलां देख सकते हो, भाई वीर सिंह वाला जां किसी भी तरह का लैक्चर। ठीक है कंप्लीट थ्योरी टॉपिक होणगे, आल मिक्सड MCQ भी होणगे, 3000+ तुहानूं MCQ भी मिलणगे, चाहे पंजाबी है चाहे SST हैगी आ। आल टॉपिक रिकॉर्डड वीडियो लैक्चर च होणगे, पूरे पंजाब सब तों घट फीस होगी, कंटेंट क्वालिटी तुसीं जिथे मर्जी चैक कर सकते हो। सो इस तों अलावा तुसीं इस कोर्स की होर ज़्यादा जानकारी चाहते हो, अपना यह नंबर हैगा 9877831352, ते तुसीं WhatsApp मैसेज करके या कॉल करके जानकारी लै सकते हो। टैलीग्राम चैनल जिन्होंने नहीं ज्वाइन किया, जिथे कि आप डेली वीडियो का लिंक पाँद रहे हैं, पोस्टा बारे जानकारी तुम्हें मिलती रही है, नोट्स वगैरह बारे। ठीक है तो MSW स्टडी टैलीग्राम चैनल में ज्वाइन कर लो, यदा लिंक टैलीग्राम चैनल का अपनी इस वीडियो के डिस्क्रिप्शन होकर दिता हुआ, उत्थे जाके सीधा डायरेक्ट ज्वाइन कर सकते हो, जिथे कि SST मास्टर किट के पंजाबी मास्टर किट के जो सारे लिंक उत्थे पा दिए जाते हैं। सो जी पोस्टा बारे इन्फो मिलती रही है, होर भी भर्ती बारे जानकारी है। WhatsApp ग्रुप अपना ज्वाइन करना चाहते हो, ब्रॉडकास्ट जिन्हों कोई बोलते हैं प्राइवेसी वाला ग्रुप, जिथे कि तुहाडे नंबर की सेफ्टी होंगी है, तो फीमेल लिए बहुत ही सिक्योर ग्रुप हैगा। तो नेम लिख के, सब्जेक्ट लिख के, डिस्ट्रिक्ट लिख के, जेंडर लिख के, तुसी चार चीज़ें लिख के अपने इस नंबर पर मैसेज कर देना, तुहानू WhatsApp ग्रुप च ज्वाइन कर लिया, चाहे तुहाडा SST है चाहे पंजाबी है। ठीक है अपना सब्जेक्ट जरूर लिख दो, इस तरह PSTET वाले भी अपना इस तरह WhatsApp ग्रुप से तुसी मैसेज कर सकते हो ग्रुप शामिल होने लिए। सो SST वाले वास्ते, मास्टर केडर वाले वास्ते, SST PSTET या SST मास्टर केडर दोनों वास्ते जी अपनी क्लास डेली क्लास चलती हैगी है, एक ऑफलाइन क्लास चलती है, 15 क्वेश्चन करते हैं हिस्टरी के, वो क्वेश्चन तुम जरूर देखा करो, PSTET SST वाले, मास्टर केडर SST वाले। तो यह क्लास जी आप डेली 5:30 करते हैं पंजाबी दे लैक्चरार वास्ते, तो पंजाबी मास्टर केडर वास्ते बहुत ही लाहेवंद हैगी है। और होर ज़्यादा जानकारी तुम अपने नंबर से संपर्क कर सकते हो। आज की क्लास तुम्हें किस तरह लगी, वधिया वधिया कमेंट जरूर करो, बद तो बद लाइक शेयर कमेंट करना ना भुल्यो। ठीक है इस तरह डेली हर रोज़ तुम्हें क्लास मिलती रहेगी। सो धन्यवाद, थैंक यू, टेक केयर, बाय बाय।